ਉਹਨਾਂ ਕੋਲ ਆਪਣਾ ਨਾਮ ਦੱਸਿਓ ਮੁਹੰਮਦ ਜਫਰ ਤੇ ਇਸ ਪਿੰਡ ਦਾ ਨਾਮ ਦੱਸਿਓ 120 ਚੱਕ ਬਾਵੇ ਵਾਲਾ ਅਲੀ ਚੌਂਕ ਅੱਛਾ ਤੇ ਪਿੱਛੇ ਆਪਣਾ ਪਿੰਡ ਕਿਹੜਾ ਸੀਗਾ ਪਿੱਛੇ ਪਿੰਡ ਆਇਆ ਸੀ ਤੁੰਗ ਬਾਲਾ ਅੱਛਾ ਉਹ ਕਿੱਥੇ ਕਰਕੇ ਸੀਗਾ ਉਹ ਮਾਂ ਸਿੰਘ ਦਾ ਦਰਵਾਜ਼ਾ ਸੀ ਉੱਥੋਂ ਰਾਮਬਾਗ ਦੇ ਦਰਵਾਜ਼ੇ ਮਜੀਠੇ ਦੇ ਸੜਕ ਜਾਂਦੀ ਸੀ ਉਹਦੇ ਉੱਤੇ ਕੋਈ ਨੇੜੇ ਤੇੜੇ ਹੋਰ ਕੋਈ ਦੋ ਚਾਰ ਪਿੰਡਾਂ ਦੇ ਨਾਂ ਲਵੋ ਤੁਹਾਡੇ ਪਿੰਡ ਦੇ ਨਾਂ ਜਿਹੜੇ ਹੋਣ ਪਿੰਡ ਦੇ ਨਾਲ ਇੱਕ ਗੰਢੀ ਪਿੰਡ ਸੀ ਇੱਕ ਗਾਗਰ ਵਾਲਾ ਸੀ ਇੱਕ ਮੁਸਤਫਾਬਾਦ ਸੀ ਹੋਰ ਅੱਛਾ ਅਤੇ ਇਹ ਜਦੋਂ ਉਜਾੜੇ ਪਏ ਸੀਗੇ ਹਾਂਜੀ ਤੁਸੀਂ ਉਸ ਵੇਲੇ ਕਿੰਨੀ ਕੁ ਉਮਰ ਸੀ ਤੁਹਾਡੀ ਉਦੋਂ ਮੈਂ ਵੀ ਉਮਰ ਹੈ ਤਕਰੀਬਨ 12-13 ਸਾਲ 12-13 ਸਾਲ ਅਤੇ ਕੀ ਤੁਹਾਨੂੰ ਯਾਦ ਆਉਂਦਾ ਉੱਥੇ ਪਿੰਡ ਦੇ ਵਿੱਚ ਲੋਕ ਕਿੱਦਾਂ ਰਹਿੰਦੇ ਸੀਗੇ ਦੂਸਰੀਆਂ ਕੌਮਾਂ ਦੇ ਨਾਲ ਇੱਕ ਦੂਸਰੇ ਦੇ ਖੁਸ਼ੀ ਗਮੀਆਂ ਸ਼ਰੀਕ ਹੁੰਦੇ ਸੀਗੇ ਮੁਸਲਮਾਨ ਸਿੱਖਾਂ ਦੇ ਜਾਂਦੇ ਸਿੱਖ ਮੁਸਲਮਾਨ ਦੇ ਕੋਈ ਭੇਦਭਾਵ ਨਹੀਂ ਸੀ ਕਰਦੇ ਕੋਈ ਨਹੀਂ ਅੱਛਾ ਤੇ ਤੁਸੀਂ ਉਹਨਾਂ ਦੇ ਹੱਥ ਦਾ ਪੱਕਿਆ ਖਾ ਲੈਂਦੇ ਸੀ ਘਰ ਦਾ ਨਹੀਂ ਹਾਂ ਉਹ ਤੁਹਾਡਾ ਨਹੀਂ ਖਾਂਦੇ ਹੁਣ ਫਿਰ ਕਿੱਦਾਂ ਸ਼ਾਮਿਲ ਹੁੰਦੇ ਸੀਗੇ ਸ਼ਾਮਿਲ ਇਹ ਆ ਵੀ ਗਮੀ ਖੁਸ਼ੀ ਦੇ ਵਿੱਚ ਆਣ ਕੇ ਬਹਿ ਜਾਣਾ ਅੱਛਾ ਮਤਲਬ ਜਿਸ ਤਰ੍ਹਾਂ ਬੰਦਾ ਸਹਿਚਾ ਤੇ ਨਹੀਂ ਆਣ ਕੇ ਬਹਿ ਜਾਂਦਾ ਜਾਂ ਅਫਸੋਸ ਆ ਕੇ ਆਣ ਕੇ ਬਹਿ ਜਾਂਦਾ ਇੱਦਾਂ ਆਣ ਕੇ ਬਹਿ ਜਾਂਦਾ ਉਹ ਕੀ ਕਹਿੰਦੇ ਹੁੰਦੇ ਸੀਗੇ ਅਫਸੋਸ ਲਈ ਕੀ ਕਹਿੰਦੇ ਹੁੰਦੇ ਇਹੋ ਵੀ ਬੜੀ ਵਾਹੀ ਇਹੋ ਹੀ ਕਹਿਣਾ ਹੁੰਦਾ ਵੀ ਯਾਰ ਅੱਛਾ ਨਹੀਂ ਹੋਇਆ ਫਲਾਣ ਆ ਠੀਕ ਹੈ ਜਿਹੜਾ ਅੱਛਾ ਅਗਲੇ ਦੀ ਹੌਸਲਾ ਅਫਜ਼ਾਈ ਕਰਦੀ ਅਤੇ ਛੋਟੇ ਹੁੰਦੇ ਤੁਸੀਂ ਖੇਡਾਂ ਕਿਹੜੀਆਂ ਖੇਡਦੇ ਹੁੰਦੇ ਸੀਗੇ ਛੋਟੇ ਹੁੰਦੇ ਹਾਂਜੀ ਬੜੀਆਂ ਖੇਡਾਂ ਖੇਡਦੇ ਕਿਹੜੀ ਕਿਹੜੀਆਂ ਗੁੱਡੀਆਂ ਗਾਈਆਂ ਲਾਟੂ ਚਲਾਏ ਗੋਲੀਆਂ ਖੇਡੀਆਂ ਫਿਰ ਆਪਣਾ ਇੱਕ ਗੋਡੀਆਂ ਹੁੰਦੀਆਂ ਸੀ ਲੱਕੜ ਦੇ ਐਡੇ ਦੇ ਟੋਟੇ ਉਹ ਲਕੀਰਾਂ ਮਾਰ ਦੇਣੇ ਅਤੇ ਉਹ ਸਕੂਲੇ ਗਏ ਸੀਗੇ ਹਾਂਜੀ ਸਕੂਲੇ ਗਏ ਸੀਗੇ ਸਕੂਲੇ ਗਏ ਹਾਂਜੀ ਗਏ ਸਕੂਲ ਪਿੰਡ ਦੇ ਵਿੱਚ ਸੀਗਾ ਨਹੀਂ ਸਕੂਲ ਬਾਹਰ ਸ਼ਹਿਰ ਸ਼ਹਿਰ ਸੀਗਾ ਸਕੂਲ ਕਿੰਨਾ ਕੁ ਫਾਸਲਾ ਸੀਗਾ ਪਿੰਡ ਅਤੇ ਸ਼ਹਿਰ ਦੇ ਦੋ ਢਾਈ ਕਿਲੋਮੀਟਰ ਦੋ ਢਾਈ ਕਿਲੋਮੀਟਰ ਅਤੇ ਉੱਥੇ ਫਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਸੀਗੀਆਂ ਤੁਹਾਡੇ ਪਿੰਡ ਬਾਹਰ ਫਸਲ ਰਕਮਾ ਬਰਾਨੀ ਸੀਗਾ ਜਾਂ ਨਹਿਰੀ ਸੀ ਚਾਈ ਵੀ ਸੀ ਅਤੇ ਬਰਾਨੀ ਵੀ ਸੀ ਅੱਛਾ ਪਾਣੀ ਕਿੱਦਾਂ ਦਾ ਸੀਗਾ ਪਾਣੀ ਬਹੁਤ ਮਿੱਠਾ ਅੱਛਾ ਅਤੇ ਵੱਡੇ ਉਸ ਵੇਲੇ ਕੀ ਸੋਚਦੇ ਸੀ ਜਿਸ ਵੇਲੇ ਪਾਕਿਸਤਾਨ ਬਣਨ ਦੀ ਖਬਰਾਂ ਤੁਹਾਨੂੰ ਪਹੁੰਚੀਆਂ ਉਹਨਾਂ ਇਹੋ ਹੀ ਸੋਚਦੇ ਸੀ ਵੀ ਇਹ ਚੰਦ ਦਿਨ ਦੀ ਖੇਲ ਆ ਹਾਂ ਲੱਗਦਾ ਹੈਗਾ ਇੱਧਰ ਉੱਧਰ ਜਾਣਾ ਮੁੜ ਕੇ ਵਾਪਸ ਆ ਜਾਣਾ ਫਿਰ ਕੀ ਗੱਲ ਬਣੀ ਪਿੰਡ ਛੱਡਣਾ ਪਿਆ ਗੱਲ ਫਿਰ ਜ਼ਬਰਦਸਤੀ ਬਣੀ ਉਹ ਸਿੱਖਾਂ ਦੇ ਜੱਥੇ ਪੈਣੇ ਸ਼ੁਰੂ ਹੋ ਗਏ ਤੁਹਾਡੇ ਪਿੰਡ 'ਤੇ ਪਏ ਸੀਗੇ ਨਹੀਂ ਪਏ ਅੱਛਾ ਸਾਡੇ ਪਿੰਡ ਜੱਥਾ ਨਹੀਂ ਸੀ ਪਿਆ ਸਾਡੇ ਪਿੰਡ ਉਹਨਾਂ ਨੇ ਮਾਰ ਲਿਆ ਉਹ ਸਮਾਨ ਸਮੂਹ ਸਿੱਖਾਂ ਦੇ ਘਰ 'ਚ ਰੱਖ ਦਿੱਤਾ ਜਿਹਨੂੰ ਭਾਈਚਾਰੇ ਸੀ ਲਓ ਜੀ ਸਾਡਾ ਸਮਾਨ ਸਾਂਭੋ ਅਸੀਂ ਮੁੜ ਕੇ ਆਵਾਂਗੇ ਅਤੇ ਵਿਹਲਾਂਗੇ ਇਹੋ ਜਿਹੀਆਂ ਗੱਲਾਂ ਸੀ ਉਹ ਫਿਰ ਜਦੋਂ ਜ਼ਿਆਦਾ ਮਤਲਬ ਸੰਗੀਨ ਕੰਮ ਹੋ ਗਿਆ ਫਿਰ ਉਹ ਸਾਡਾ ਬੰਦਾ ਸੀ ਚੌਧਰੀ ਫਤਿਹ ਉਹ ਗੱਡੀ ਲਿਆ ਗੌਰਮੈਂਟ ਦੀ ਉਹਦੇ ਤੋਂ ਫਿਰ ਜਿਹੜੇ ਮੁਸਲਮਾਨ ਘਰ ਸੀ ਕੁਛ ਆ ਗਏ ਕੁਛ ਉੱਦਾਂ ਲਾਗੇ ਮੁਸਤਫਾਬਾਦ ਪਿੰਡ ਹੈਗਾ ਸੀ ਉੱਥੇ ਚਲੇ ਗਏ ਉਹ ਮੁਸਲਮਾਨਾਂ ਦਾ ਹਿੱਸਾ ਉੱਥੋਂ ਮੁੜ ਕੇ ਉਹ ਸ਼ਰੀਫਪੁਰ ਆ ਗਿਆ ਸ਼ਰੀਫਪੁਰ ਨੂੰ ਗੱਡੀ 'ਤੇ ਬੈਠ ਕੇ ਅੱਛਾ ਅਤੇ ਲਾਹੌਰ ਤੋਂ ਫਿਰ ਅੱਗੇ ਕਿੱਦਾਂ ਇੱਥੇ ਕਿੱਦਾਂ ਪਹੁੰਚੇ ਲਾਹੌਰ ਤੋਂ ਪਹੁੰਚੇ ਜੀ ਕੋਈ ਤਾਂ ਗੱਡੀ ਚੱਲਦੀ ਸੀ ਫਰੀਦੇ ਗੱਡੀ ਕੁਛ ਕੈਂਪ ਦੇ ਵਿੱਚੋਂ ਲੋਕ ਗੌਰਮੈਂਟ ਦਾ ਆਰਡਰ ਸੀ ਵੀ ਇਹ ਜਿਹੜੇ ਮੁਹਾਜ਼ਰ ਆਏ ਨੇ ਇਹਨਾਂ ਨੂੰ ਫਰੀ ਲੈ ਕੇ ਜਾਓ ਗੌਰਮੈਂਟ ਪਰਚੀ ਦਿੰਦੀ ਸੀ ਉਹ ਮਤਲਬ ਜਿਹਦੇ ਕੋਲ ਪਰਚੀ ਹੋਵੇ ਨਾ ਉਹ ਗੱਡੀਆਂ ਦੇ ਨਾਲ ਟਰੱਕਾਂ ਟਰੁੱਕਾਂ ਵਾਲਿਆਂ ਨਾਲ ਲੈਣ ਦੇਣ ਮਾਲ ਚੰਗਾ ਕਰ ਲੈਂਦੇ ਸੀ ਵੀ ਚੱਲ ਤਾਂ ਸੇਲ ਪਾਣੀ ਦਾ ਖਰਚਾ ਦੇਵਾਂਗੇ ਸਾਨੂੰ ਲੈ ਚੱਲਦਾ ਉਹ ਇੱਦਾਂ ਕਰਕੇ ਆ ਨਹੀਂ ਤੁਹਾਨੂੰ ਇੱਥੇ ਇਸ ਪਿੰਡ ਦੀ ਦੱਸ ਪਈ ਸੀ ਕਿ ਵੀ ਉੱਥੇ ਚੱਲੀਏ ਨਹੀਂ ਹਾਂ ਅਸੀਂ ਆਏ ਹਾਂ ਇੱਥੇ ਆਪਣਾ ਗੋਬਿੰਦਪੁਰੇ ਹਾਂਜੀ ਸਾਡਾ ਬੰਦਾ ਜਿਹੜਾ ਸੀ ਨਾ ਫਤਿਹ ਮੁਹੰਮਦ ਉਹ ਪਹਿਲੇ ਇੱਥੇ ਆ ਗਿਆ ਸੀ ਅਸੀਂ ਲਾਹੌਰ ਸਨ ਅੱਛਾ ਅਤੇ ਲਾਹੌਰੋਂ ਮਤਲਬ ਉਹਨੇ ਫਿਰ ਪੈਗਾਮ ਭੇਜਿਆ ਵੀ ਤੁਸੀਂ ਇੱਥੇ ਫੈਸਲਾਬਾਦ ਆਓ ਫਿਰ ਅਸੀਂ ਇੱਥੇ ਫੈਸਲਾਬਾਦ ਆਏ ਉਹਨੇ ਗੋਬਿੰਦਪੁਰੇ ਇੱਕ ਸਿੱਖਾਂ ਦਾ ਮਕਾਨ ਸੀ ਉਹਨੇ ਕਬਜ਼ੇ ਕੀਤਾ ਸੀ ਉੱਥੇ ਰਹੇ ਫਿਰ ਉੱਥੋਂ ਮਤਲਬ ਜ਼ਮੀਨਾਂ ਦੀ ਅਲਾਟਮੈਂਟ ਸ਼ੁਰੂ ਹੋ ਗਿਆ ਕੰਮ ਉਹ ਫਿਰ ਸਾਨੂੰ ਇੱਥੇ ਅਲਾਟਮੈਂਟ 'ਚ ਕਰਦੇ
ਅੰਮ੍ਰਿਤਸਰੀਆਂ ਨੂੰ ਮਤਲਬ ਇੱਥੇ ਨਹੀਂ ਜ਼ਮੀਨ ਮਿਲਣੀ ਹੈ, ਇੱਧਰ ਜਾਣ ਸ਼ਾਹੀਵਾਲ ਸਾਰੇ ਵਾਲੇ ਉੱਥੇ ਜਦ ਦੋ ਤਿੰਨ ਵਾਰਾ ਫਾਰਮ ਦਿੱਤੇ ਉਹ ਮਤਲਬ ਸਾਡੇ ਉਹਨਾਂ ਫੇਲ ਕਰ ਦਿੰਦੇ। ਫਿਰ ਮੁੜ ਕੇ ਇੱਕ ਸਾਡਾ ਬੰਦਾ ਲਾਹੌਰ ਸੀ, ਉਹਨੇ ਮਤਲਬ ਰੋਡ ਕੋਲ ਚਿੱਟ ਲਿਆਉਂਦੀ, ਚਿੱਟ ਲਿਆ ਕੇ ਇੱਥੇ ਆ ਮਾਲ ਅਫਸਰ ਨੂੰ ਦਿਖਾਈ। ਫਿਰ ਉਹ ਵੇਖ ਕੇ ਚਿੱਟ ਕਹਿਣ ਲੱਗਾ ਜੀ ਜਿਹੜਾ ਚਿੱਟ ਤੁਸੀਂ ਪਸੰਦ ਕਰੋ ਉਹ ਤੁਹਾਨੂੰ ਰਾਤ ਕਰ ਦਿੰਦੇ, ਜ਼ਮੀਨ ਰਾਤ ਕਰ। ਅਸੀਂ ਚੱਕ ਦੇਖੇ ਲਾਗੇ ਆਪਣਾ ਚੂੜ ਮਾਜਰਾ ਸੀ, ਸੁਧੂਪੁਰਾ ਸੀ, ਆ ਨੂਰਪੁਰ ਸੀ, ਬਾਵੇ ਚੱਕ ਸੀ। ਇਹ ਬਾਵੇ ਚੱਕ ਜਿਹੜਾ ਕਿ ਲਵੇ ਸੜਕ ਸੀ, ਇਹ ਸਾਡੇ ਬੰਦਿਆਂ ਨੇ ਮਤਲਬ ਵੱਡਿਆਂ ਸਿਆਣਿਆਂ ਨੇ ਇਹਨੂੰ ਪਸੰਦ ਕੀਤਾ ਕਿ ਇਹ ਪਤਾ ਨਹੀਂ ਅਲਾਟਮੈਂਟ ਕਦੋਂ ਰਹਿਣੀ ਹੈ, ਕਿੰਨੀ ਰਹਿਣੀ ਹੈ, ਰਹਿਣੀ ਹੈ ਜਾਂ ਨਹੀਂ ਰਹਿਣੀ। ਅਤੇ ਚਲੋ ਇਹ ਲਵੇ ਸੜਕ ਹੈਗਾ ਅਤੇ ਬੰਦੇ ਆਪਣਾ ਬਾਹਰ ਸ਼ਹਿਰ ਜਾ ਕੇ ਆਪਣੇ ਮਿਹਨਤ ਨੂੰ ਜਲਦੀ ਕਰ ਲਿਆ। ਉੱਥੇ ਆਪਣੇ ਪਿੱਛੇ ਜ਼ਿੰਮੇਵਾਰੀ ਸੀਗੀ? ਹਾਂਜੀ ਪਿੱਛੇ ਜ਼ਿੰਮੇਦਾਰੀ ਸੀਗੀ, ਪਿੱਛੇ ਜ਼ਿੰਮੇਦਾਰੀ ਹੈ ਵੀ ਸੀ ਅਤੇ ਨਹੀਂ ਸੀ। ਜਦੋਂ ਗਹਿਣੇ ਦੀਆਂ ਜ਼ਮੀਨਾਂ ਸੀ ਸਾਡੇ ਰੁਜ਼ਗਾਰ ਦੇ, ਉਹ ਜਦੋਂ ਇੱਧਰ ਆਇਆ ਨਾ ਉਦੋਂ ਕੋਈ ਸਾਲ ਦੇ ਪਹਿਲੇ ਮਤਲਬ ਨਾ ਉਹਨਾਂ ਨੇ ਮਤਲਬ ਚਲਾ ਦੀ। ਅਤੇ ਤੁਹਾਡੇ ਕਾਫਲੇ 'ਤੇ ਜਿੱਥੇ ਹਮਲਾ ਸ਼ਮਲਾ ਤਾਂ ਨਹੀਂ ਹੋਇਆ? ਨਹੀਂ ਅਸੀਂ ਗੱਡੀਆਂ 'ਤੇ ਆਏ। ਅੱਛਾ, ਸੇਫ ਅਮਾਨ ਅਮਾਨ ਸਾਰੇ ਘਰ ਦੇ ਜੀ ਪਹੁੰਚ ਗਏ। ਹੋਰ ਪਿੰਡ ਦੀ ਕੋਈ ਯਾਦ ਆਉਂਦੀ ਤੁਹਾਨੂੰ ਪਿੱਛੇ ਆਪਣੇ ਪਿੰਡ ਦੀ ਜਿੱਥੇ ਤੁਸੀਂ ਜੰਮੇ ਪੱਲੇ ਸੀਗੇ? ਜਿਸ ਤਰ੍ਹਾਂ ਨਹੀਂ ਬੰਦਾ ਜਦ ਬੰਦਾ ਖੇਡਿਆ ਹੋਵੇ ਉੱਥੇ ਦੇਖਣ ਨੂੰ ਦਿਲ ਕਰਦਾ, ਜਾਂ ਬੰਦਾ ਜਾ ਕੇ ਦੇਖਣ ਨੂੰ ਦਿਲ ਕਰਦਾ, ਜਾਂ ਕੋਈ ਯਾਰ ਬੇਲੀ ਕੋਈ ਬਚਪਨ ਦੇ ਉੱਥੇ ਰਹਿ ਗਏ ਹੋਣ, ਮਤਲਬ ਇਹਨਾਂ ਉਹਨਾਂ ਨੂੰ ਮਿਲਣ ਨੂੰ ਦਿਲ ਕਰਦਾ ਹੋਵੇ? ਇਨਸ਼ਾਅੱਲਾ ਸਾਡੇ ਉਹ ਪਿੰਡ ਦੇ ਵਿੱਚ ਸਾਰੇ ਬੰਦਿਆਂ ਵੱਲੋਂ ਮਾਰ ਗਿਆ। ਨਹੀਂ ਉਹ ਸਿੱਖਾਂ ਦੇ ਵਿੱਚੋਂ ਕੋਈ ਤੁਹਾਡਾ ਬੇਲੀ ਬੁੱਲੀ ਕੋਈ ਨਹੀਂ ਸੀਗਾ? ਸਿੱਖੀ ਜਿਹੜੇ ਹੈ ਸੀ ਬੇਲੀ ਆਪਣੇ ਹਾਂ ਦੇ, ਪਤਾ ਨਹੀਂ ਉਹ ਮਰ ਗਿਆ ਕਿ ਹੈ ਗਿਆ ਨਹੀਂ, ਅੱਲਾ ਕੀ ਪਤਾ ਅੱਲਾ ਕਰਿਆ। ਜਿਵੇਂ ਤੁਸੀਂ ਜਿੰਦੇ ਬੈਠੇ ਤੁਹਾਡਾ ਕੋਈ ਬੇਲੀ ਵੀ ਜਿੰਦਾ ਬੈਠਾ ਹੋਵੇ, ਕੋਈ ਹੈ ਕੋਈ ਨਾਂ ਯਾਦ ਕਿਸੇ ਦਾ? ਰਣਜੀਤ ਸਿੰਘ ਜੀ। ਉਹਦੇ ਪਿਓ ਦਾ ਨਾਂ ਕੀ ਸੀਗਾ? ਗੁਰਵੰਤ ਸਿੰਘ। ਤੇ ਉਹ ਕਿਹੜੀ ਕੌਮ ਨਾਲ ਤਲਕ ਰੱਖਦਾ ਸੀ? ਸਿੱਖ ਸੀ। ਨਹੀਂ ਸਿੱਖ ਤਾਂ ਉਹਨਾਂ ਦਾ ਮਤਲਬ ਜਿਵੇਂ ਜੱਟ ਹੁੰਦੇ ਆ, ਜਾਂ ਮਤਲਬ ਹੋਰ ਸਰ ਸਿੱਧੂ ਆ, ਇੱਦਾਂ ਦੇ ਕੋਈ ਨਾਂ? ਨਹੀਂ ਇੱਦਾਂ ਦਾ ਨਾਂ ਦੇ ਨਹੀਂ ਕੋਈ ਪਤਾ, ਕਿਉਂਕਿ ਸਾਡਾ ਬਚਪਨ। ਉਹਦੀ ਉਮਰ ਕਿੰਨੀ ਸੀਗੀ ਤੁਹਾਡੇ ਬੇਲੀ ਦੀ? ਹਮ ਜਮਾ ਮਤਲਬ ਜਿੰਨੀ ਕੁ ਅਸੀਂ ਸਾਡੇ ਸੀ 12-13 ਸਾਲ ਦੇ ਉਨੀ ਬਹੁਤ। ਅੱਛਾ, ਦੋਵੇਂ ਰਲ ਕੇ ਖੇਡਾਂ ਖੇਡਦੇ ਸੀਗੇ? ਰਲ ਕੇ ਨਹੀਂ, ਪੜ੍ਹਨ ਜਾਂਦੇ ਸੀ ਇਕੱਠੇ। ਸਿੱਖਾਂ ਦਾ ਸਕੂਲ ਸੀ ਉੱਥੇ, ਅਸੀਂ ਪੜ੍ਹਨ ਜਾਂਦੇ ਸਾਂ ਪਹਿਲੇ ਇਕੱਠੇ। ਫਿਰ ਉਹ ਸਿੱਖਾਂ ਦੇ ਸਕੂਲ 'ਚ ਰਹਿ ਗਿਆ, ਅਸੀਂ ਮੁਸਲਮਾਨਾਂ ਦੇ ਸਕੂਲ 'ਚ ਦਾਖਲ ਹੋ ਗਏ। ਬੜੀ ਮਿਹਰਬਾਨੀ।